सतनाम श्री वाहे सतनाम श्री वाहे गुरु साहिब जी तुदया की अरदास हमारी जियो पिंड सब तेरा कहो नानक सवण मेरा ज्यों बुलाए त्यों बोला स्वामी कुदरत कवण हमारी साध संग नानक जस गायो जो प्रभ की अत प्यारी संत शरण जो जन पर सो जन उदरन हार संत की निंदा नानका बार बार अवतार कर ले डंडौत पुन्न बड़ा साधुआं दा कर ले डंडौत पुन्न बड़ा साधुआं दा बड़ा साधुआं दा कर लंडौत पुन्न वड्डा साधुआदा कर लंडौत पुन्न वड्डा साधुआदा कर लंडौत पुन्न वड्डा साधुआदा लंडौत पुन्न वड्डा साधुआदा कर लंडौत पुन्न कर लंडौत पुन्न वड्डा साधुआदा कर लंडौत पुन्न वड्डा साधुआदा कर लंडौत पुन्न वड्डा साधुआदा पुन्न वड्डा साधुआदा लंडौत पुन्न वड्डा साधुआदा कर लंडौत पुन्न वड्डा साधुआदा कर लंडौत पुन्न वड्डा साधुआदा कर लंडौत पुन्न वड्डा साधुआदा लंडौत पुन्न वड्डा साधुआदा काम क्रोध नगर बहु भरिया मिल साधु खंडल खंडाहे पूर्व लिखत लिखे गुर पाया मरली मंडल मंडाहे कर साधु अंजलि पुन वड्डाहे कर नंडौत पुन वड्डाहे साधु मोया तो भी साथ निभाउंदे ने
दुनिया छड़े ज्योंदिया मोया तो भी साथ निभाउंदे ने दुनिया छड़े ज्योंदिया मोया तो भी साथ निभाउंदे ने दुनिया छड़े छड़े ज्योंदियानो मोया तो भी साथ निभाउंदे ने दुनिया छड़े ज्योंदियानो मोया तो भी साथ निभाउंदे ने दुनिया छड़े ज्योंदियानो मोया तो भी साथ निभाउंदे दुनिया छड़े ज्योंदियानो दुनिया तो भी साथ निभाउंदे ने दुनिया छड़े ज्योंदियानो ओ दुनिया छड़े ज्योंदियानो तो भी साथ निभाउंदे ने या छड़े ज्योंदियानो दुनिया छड़े जी ज्योंदियानो दुनिया छड़ दी है ज्योंदियानो ओ दुनिया छड़े जी ज्योंदियानो दुनिया छड़े जी ज्योंदियानो ज्योंदियानो ओ दुनिया छड़े जी ज्योंदियानो दुनिया छड़े जी छड़े जी ज्योंदियानो ओ दुनिया छड़े जी ज्योंदियानो ओ दुनिया छड़े जी ज्योंदियानो छड़े जी ज्योंदियानो मोया तो भी साथ निभाउंदे ने दुनिया छड़े ज्योंदियानो मोया तो भी साथ निभाउंदे ने दुनिया छड़े ज्योंदियानो तू मोया तो साथ निभाउंदे ने दुनिया छड़े ज्योंदियानो साधु मोया तो भी साथ निभाउंदे ने दुनिया छड़े ज्योंदियानो ओ दुनिया छड़े ज्योंदियानो मोया तो भी साथ निभाउंदे ने आ छड़े ज्योंदियानो परम सत्कार गुरु स्वरूप गुरु खालसा साधु संगत जी जितने आप महापुरुखां दे अस्थाना ते उन्हां दी निघी याद नूं ताजा करण ते हाजरियां लवा रहे बहुत वड्डे भागां वाले गुरु पातशाह ने महान बख्शां कीतियां
छब्बी तरीक तो लै करके श्री अखंड पाठा की अलाड़ी प्रारंभ सन जिन्हां दे अमृत वेले समाप्ति दे भोग पैणे हन ते धन धन साहिब श्री गुरु नानक देव महाराजियां दे 550 साल अवतार दिहाड़े नूं मुख रखदे आं ते सत्कार योग श्री मान सत बाबा कृपाल सिंह जीआं दी सलाना वर्षी नूं मुख रखदे होए आं। ਇਹ ਸਮਾਗਮ ਪ੍ਰਾਰੰਭ ਸਨ ਜਿਨ੍ਹਾਂ ਦੀ ਸਮਾਪਤੀ ਕੱਲ੍ਹ ਨੂੰ ਹੈ। ਅੱਜ ਆਪ ਜੀ ਕਲਯੁਗ ਮੈਂ ਕੀਰਤਨ ਪ੍ਰਧਾਨਾ ਗੁਰਮੁਖ ਜਪੀਏ ਲਾਇ ਧਿਆਨਾਂ ਦੇ ਮਹਾਂਵਾਕਾ ਨਾਲ ਕੀਰਤਨ ਦੀਆਂ ਹਾਜ਼ਰੀਆਂ ਭਰ ਕੇ ਆਪਣੇ ਸਮੇਂ ਤੇ ਸਵਾਸਾਂ ਨੂੰ ਸਫਲਾ ਬਣਾਇਆ ਰਸਨ ਪਵਿੱਤਰ ਕਰਦੇ ਸਾਰੇ ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। गुरु महाराज बाणी दे विच फरमान करदे ने कहिंदे जो अकाल पुरख वाहिगुरु है ना इह संसार नूं तारन वास्ते इहदे उत्ते समें समें आप जी भी अवतार धार के आउणा कीता जिवें धन धन साहिब श्री गुरु गुरु नानक देव महाराजियां ने फिर उपरंत गुरु महाराज ने आपां नूं अनाम बाणी दे खजाने बख्शिश कीती है। सब तो अलाही वड्डी धात जी गुरु नानक दी देण है तां आ बाणी दा खजाना श्री गुरु ग्रंथ साहिब जी दा लड़ आपां नूं फड़ाया है ते उपरंत फिर उहनां दी चाली नूं चलाउण वास्ते अकाल पुरख वाहिगुरु अपने प्यारियां दी ਜਿਵੇਂ ਗੁਰੂ ਪਾਤਸ਼ਾਹ ਬਾਣੀ ਦੇ ਵਿੱਚ ਭਗਤ ਸਾਹਿਬ ਜੀ ਪ੍ਰਮਾਣ ਕਰਦੇ ਆ ਕਬੀਰ ਸੇਵਾ ਕੋ ਦੋ ਭਲੇ ਇੱਕ ਸੰਤ ਇੱਕ ਰਾਮ ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਆ ਜਿਹੜਾ ਗੁਰੂ ਦਾ ਵਿਸ਼ਨ ਹੈ ਗੁਰੂ ਦਾ ਭਾਵ ਕੀ ਰਾਹ ਗਾਡੀ ਇਹਦੇ ਚਲਾਉਣ ਵਾਸਤੇ ਦੱਸਣ ਵਾਸਤੇ ਰੱਬ ਦੇ ਪਿਆਰੇ ਜਨਮ ਮਰਨ ਦੋਹੋਂ ਮੈਂ ਨਾਹੀ ਜਨ ਪਰੇ ਉਪਕਾਰੀ ਆਏ ਜੀ ਦਾਨ ਦੇ ਭਗਤੀ ਲਾਇਨ ਹਰ ਸਿਓ ਲੈਣ ਆਪਾਂ ਨੂੰ ਪ੍ਰੇਰ ਪ੍ਰੇਰ ਕੇ ਘਰਾਂ ਵਿੱਚੋਂ ਕੱਢ ਕੱਢ ਕੇ ਆ ਜਾਓ ਭਾਈ ਆਪਾਂ ਇਕੱਤਰ ਹੋ ਕੇ ਨਾਮ ਜਪੀਏ। ਇਹ ਸੰਤਾਂ ਦੇ ਹਿੱਸੇ ਵਿੱਚ ਆਇਆ ਨਹੀਂ ਤਾਂ ਦੁਨੀਆਂ ਐਸੀ ਹੈ ਵੀ ਨਾਮ ਤੋਂ ਤੋੜਨ ਵਾਲੇ ਤਾਂ ਬਹੁਤ ਲੋਕ ਨੇ ਅੱਜ ਕੱਲ੍ਹ ਨਾਮ ਬਾਣੀ ਤੋੜਨ ਵਾਲੇ ਬੜੇ ਨੇ ਬਹੁਤ ਕੁਛ ਕਹਿੰਦੀ ਹੈ ਜੀ ਆਪਾਂ ਕੋਈ ਪ੍ਰੋਗਰਾਮ ਰੱਖੀਏ ਤਾਂ ਕਹਿਣਗੇ ਵਿਹਲੇ ਖਾਣ ਦੇ ਮਾਰੇ ਆਏ ਤਾਂ ਭਾਈ ਆਹ ਕਰਦੇ ਆ ਵਾਹ ਕਰਦੇ ਆ ਪਰ ਇਹ ਨੀ ਗਾ ਵੀ ਗੁਰੂ ਨਾਨਕ ਦੇ ਘਰ ਵਿੱਚ ਇੱਥੇ ਕੋਈ ਚੀਜ਼ ਦੀ ਲੋੜ ਨਹੀਂ ਹੈ ਕਿਸੇ ਦੇ ਮੰਗਣ ਵਾਸਤੇ ਕਿਸੇ ਤੋਂ ਮੰਗਣ ਵਾਸਤੇ ਕੋਈ ਲੋੜ ਨਹੀਂ ਇੱਥੇ ਸਿਰਫ ਜੇ ਆਪਾਂ ਵੀ ਜਾਣਦੇ ਆ ਨਾ ਕਈ ਵਾਰ ਮਨ ਦੇ ਵਿੱਚ ਹੁੰਦਾ ਹੈ ਵੀ ਸਾਨੂੰ ਹੰਕਾਰ ਨਾ ਹੋ ਜਾਵੇ ਵੀ ਸਾਡੇ ਕੋਲ ਆਹ ਚੀਜ਼ ਹੈ ਸਿਰਫ ਅਸੀਂ ਮੰਗਣ ਤਾਂ ਜਾਂਦੇ ਆ ਮੰਗਣ ਦੀ ਲੋੜ ਨਹੀਂ ਇੱਥੇ ਗੁਰੂ ਨਾਨਕ ਦਾ ਘਰ ਹੈ ਵਿਸ਼ਵਾਸ ਹੋਵੇ ਗੁਰੂ ਨਾਨਕ ਤੇ ਤਾਂ ਇੱਥੇ ਤਾਂ ਉਈਓ ਆਪਣੇ ਆਪ ਸਭ ਕੁਛ ਸਿਰਫ ਇਹ ਤਾਂ ਭਲੇ ਵਾਸਤੇ ਹੈ ਕਈ ਵਾਰ ਅਸੀਂ ਜਿਹੜੇ ਡਾਲੀ ਚ ਕਹਿੰਦੇ ਡਾਲੀ ਲੈ ਕੇ ਆਉਂਦੇ ਹੈ ਇੰਨੇ ਕੁ ਲੰਗਰ ਤਾਂ ਭਾਵੇਂ ਕਿ ਪਸ਼ੂ ਖਾ ਜਾਂਦੇ ਆ ਬਚਦੇ ਡਾਲੀਆਂ ਲਿਆਉਣ ਦੀ ਲੋੜ ਨੀਗੀ ਇੰਨੇ ਕੁ ਭਾਵੇਂ ਕਿ ਲੰਗਰ ਨੇ ਤਾਂ ਇੰਨੇ ਪ੍ਰਸ਼ਾਦ ਪਸ਼ੂ ਪੈ ਜਾਂਦਾ ਰੋਜ਼ ਦੇ ਰੋਜ਼ ਪਰ ਸਿਰਫ ਇੱਥੇ ਇਹ ਹੈ ਵੀ ਲੋਕਾਂ ਦਾ ਜੇ ਕੋਈ ਇੱਥੇ ਨੂੰ ਦੇ ਨਹੀਂ ਸਕਦਾ ਬਾਹਲਾ ਦਾਨ ਥੋੜ੍ਹਾ ਘਰੋਂ ਲਿਆ ਉਹਨਾਂ ਦਾ ਭਲਾ ਹੋ ਜਾਵੇ ਕੋਈ ਕਿਣਕਾ ਪਾਉਂਦਾ ਕੋਈ ਕਿੰਨਾ ਪਾ ਸਕਦਾ ਨਹੀਂ ਲੈ ਸਕਦਾ ਰੋਜ਼ ਇੱਥੇ ਇਹ ਗੁਰੂ ਨਾਨਕ ਦੇ ਰੱਬ ਦੇ ਪਿਆਰਿਆਂ ਦੇ ਵਸੀਲੇ ਨੇ ਤਾਰਨ ਵਾਸਤੇ ਲੋਕਾਂ ਦਾ ਕਿਰਤ ਕਮਾਈ ਸਫਲ ਕਰਨ ਵਾਸਤੇ ਇੱਥੇ ਕੋਈ ਜ਼ਰੂਰਤ ਨਹੀਂ ਹੈ। ਸਤਿਗੁਰੂ ਮਹਾਰਾਜ ਨੇ ਜਿਹੜੇ ਰੱਬ ਦੇ ਪਿਆਰੇ ਨੇ ਇਸ ਵਾਸਤੇ ਦੁਨੀਆਂ ਦੇ ਭਲੇ ਵਾਸਤੇ ਸਤਿਗੁਰੂ ਪਾਤਸ਼ਾਹ ਜੀ ਪ੍ਰਮਾਣ ਕਰਦੇ ਨੇ ਕਹਿੰਦੇ ਰੱਬ ਦੇ ਪਿਆਰਿਆਂ ਨੂੰ ਜੇ ਆਪਾਂ ਨਾ ਨਮਸਕਾਰ ਕਰੀਏ
हाथ जोड़ के कर दिए ओदा बहुत वड्डा पुन्न है। जे कोई डंडे बत लम्मे पैके उन्हां नूं नमस्कार करदा है गुरबाणी दे विच तत्थ निकड़ अपने कोल गल्लां ने कोई अजकल तां कहिंदे बाबिआं नूं मत्थे टेको ना जी फलाणा ना करो पर गुरु पातशाह बाणी दे मुताबक चलिए तां गुरु महाराज कहिंदे रब दे प्यारां तों बिना अपना बणदा कख नहीं। सतगुरु पातशाह जी कहिंदे जे लम भावक डंडे बत लम्मा पै के आप नंडौत कर दिया तां बहुत वड्डा पुन्न है। रब दे प्यारे संसार दे उत्ते तारण वास्ते आउंदे आ गुरु महाराज प्रमाण करदे कचड़ियां सो तोड़ ढूंढ सज्जन सज्जन सत पक्कियां ओ जिविंदे विछड़े मोया ना जाई मोया तो भी छड़दे नहीं गे दरगाह दे भावे कि ओ अपने रखवाले ने जे हुण महापुरख शरीर करके है नहीं गे तां हुण भी अपनी आसां पूरियां हो रहियां ने आ भी ला लो आपां भी जे चले गए संसार तो हुण भी अपनी आसां मुरादां पूरियां हो रहियां कि नहीं हो रहियां। सतगुरु महाराज कहिंदे रब दे प्यारियां दे कमाई इन्नी हुंदी है जिहदा कोई हद नहीं अपनी कमाई अपनी हुंदी मुक जांदी है जेबां खालियां हो जांदियां ने पर महा दे महापुरखां दी कमाई इन्नी हुंदी है उहनां दे बाद भी नहीं मुकदी कमाई उहनां दी। सतगुरु महाराज दे वचन बाणी दे विच गुर सिखा मन हर प्रीत है हर नाम हर तेरी राम राजे कर सेवा पूरा सतगुरु भुख जाए लह मेरी गुर सिखा की भुख सब गई तिन पिछे होर खाए कनेरी जन नानक हर पुन बीजिया फिर तोटन आवे एडी कमाई उहनां दी इन्नी वड्डी कमाई हुंदी है कि उहनां दी कमाई दा सकिंट ही दुनिया दा भला कर जांदी है इक सकिंट ही जिवें जनक राजे दी कमाई सीगी जनक राजे ने अपनी कमाई दे विचों इक घड़ी दा सिमरन पाया सीगा तकड़ी दे पलड़े विच ਕਹਿੰਦੇ ਇੱਕ ਘੜੀ ਦਾ ਸਿਮਰਨ ਪਾਇਆ ਸੀ ਤਾਂ ਕਹਿੰਦੇ ਨਰਕਾਂ ਦੇ ਕੁੰਡਾਂ ਦੇ ਕੁੰਡ ਖਾਲੀ ਕਰਦੇ ਸੀ ਦੇਖ ਲਓ ਕਮਾਈ ਤਾਂ ਉਹ ਨੇ ਇਸ ਕਰਕੇ ਗੁਰੂ ਮਹਾਰਾਜ ਫਰਮਾਨ ਕਰਦੇ ਕਹਿੰਦੇ ਭਾਈ ਆ ਜਿਹੜੀ ਸੰਗਤ ਆ ਰੱਬ ਦੇ ਪਿਆਰਿਆਂ ਦੀ ਨਾ ਇਹਨੂੰ ਛੱਡੋ ਨਾ ਇਹ ਤੋਂ ਉਪਰਾਮ ਨਾ ਹੋਵੋ ਸੰਗਤ ਤੋਂ ਬਿਨਾਂ ਰੱਬ ਨਹੀਂ ਮਿਲਦਾ ਸੰਗਤ ਤੋਂ ਭਲਾ ਬਿਨਾਂ ਆਪਣਾ ਭਲਾ ਨਹੀਂ ਹੁੰਦਾ ਇਸੇ ਕਰਕੇ ਗੁਰਬਾਣੀ ਦੇ ਵਿੱਚ ਗੁਰੂ ਪਾਤਸ਼ਾਹ ਪ੍ਰਮਾਣ ਕਰਦੇ ਨੇ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਗੁਰ ਪ੍ਰਸ਼ਾਦ ਪਰਮ ਪਦ ਪਾਇਆ ਸੁੱਕੇ ਕਾਸਟ ਜੇ ਕੋਈ ਤਰਦਾ ਹੁੰਦਾ ਸੰਗਤ ਤੋਂ ਬਿਨਾਂ ਗੁਰੂ ਮਹਾਰਾਜ ਕਾਹਨੂੰ ਲਿਖਦੇ ਕਾਹਨੂੰ ਕਹਿੰਦੇ ਮਹਾਰਾਜ ਜੇ ਕੋਈ ਤਰਦਾ ਨੀ ਸੰਗਤ ਬਿਨਾਂ ਤਾਂ ਹੀ ਮਹਾਰਾਜ ਨੇ ਕਿਹਾ ਕਹਿੰਦੇ ਭਾਈ ਵੀ ਜਿਹੜਾ ਕਿ ਸੰਗਤ ਵਿੱਚ ਬਹਿ ਕੇ ਰੱਬ ਦਾ ਨਾਮ ਜਪਦਾ ਪਰਮੇਸ਼ਰ ਦੇ ਗੁਣ ਗਾਉਂਦਾ ਹੈ ਉਹਦਾ ਪਾਰ ਉਤਾਰ ਅਵਸ ਹੋ ਜਾਂਦਾ ਹੈ ਨਾਨਕ ਨਾਮ ਜਪ ਜਪਿਆ ਅੰਤਰ ਬਾਹਰ ਰੰਗ ਗੁਰ ਪੂਰੇ ਉਪਦੇਸਿਆ ਨਰਕ ਨਾਹੇ ਸਾਧ ਸੰਗ ਜਿਹੜਾ ਇੱਥੇ ਆਪਣੇ ਮਨ ਇਕਾਗਰ ਕਰਕੇ ਗੁਰੂ ਮਹਾਰਾਜ ਕਹਿੰਦੇ ਨਾਮ ਦੀ ਕਮਾਈ ਕਰਦਾ ਨਾਮ ਜਪਦਾ ਨਾ ਉਹ ਨਰਕਾਂ ਵਿੱਚ ਨਹੀਂ ਜਾਂਦਾ ਇਹ ਗੁਰੂ ਨਾਨਕ ਦੀ ਐਡੀ ਭਾਵਕ ਸ਼ਕਤੀ ਵਾਲੀ ਸੰਗਤ ਹੈ ਅਪਰ ਅਪਾਰ ਸ਼ਕਤੀ ਵਾਲੀ ਸੰਗਤ ਹੈ ਸੰਗਤ ਤੋਂ ਬਿਨਾਂ ਨਾ ਕੋਈ ਤਰਿਆ ਇਸੇ ਕਰਕੇ ਗੁਰੂ ਮਹਾਰਾਜ ਪ੍ਰਮਾਣ ਕਰਦੇ ਨੇ ਤੂੰ ਤਾਂ ਟੁੰਡ ਲੈ ਸਜਨ ਸੰਤ ਪੱਕਿਆਂ ਕੱਚਿਆਂ ਦਾ ਸੰਗ ਛੱਡ ਕੇ ਟੁੰਡ ਲੈ ਸਜਨ ਸੰਤ ਪੱਕਿਆਂ ਕੱਚਿਆਂ ਦਾ ਸੰਗ ਛੱਡ ਕੇ ਟੁੰਡ ਲੈ ਸਜਨ ਸੰਤ ਪੱਕਿਆਂ
ਤੇਆਂ ਦਾ ਸੰਗ ਛੱਡ ਕੇ ਢੂੰਡ ਲੈ ਸੱਜਣ ਸੰਤ ਪੱਕਿਆਂ ਦਾ ਸੰਗ ਛੱਡ ਕੇ ਸਜਣ ਸੰਤ ਪੱਕਿਆਂ ਕੱਚਿਆਂ ਦਾ ਸੰਗ ਛੱਡ ਕੇ ਢੂੰਡ ਲੈ ਸਜਣ ਸੰਤ ਪੱਕਿਆਂ ਕੱਚਿਆਂ ਦਾ ਸੰਗ ਛੱਡ ਕੇ ਢੂੰਡ ਲੈ ਸਜਣ ਸੰਤ ਪੱਕਿਆਂ ਕੱਚਿਆਂ ਦਾ ਸੰਗ ਛੱਡ ਕੇ ਢੂੰਡ ਲੈ ਸੱਜਣ ਸੰਤ ਪੱਕਿਆਂ ਤੇਆਂ ਦਾ ਸੰਗ ਛੱਡ ਕੇ ਛੱਡ ਕੇ ਸੱਚਿਆਂ ਦਾ ਜੀ ਸੰਗ ਛੱਡ ਕੇ ਸੱਚਿਆਂ ਦਾ ਜੀ ਸੰਗ ਛੱਡ ਕੇ ਓ ਸੱਚਿਆਂ ਦਾ ਜੀ ਸੰਗ ਛੱਡ ਕੇ ਕੱਚਿਆਂ ਦਾ ਜੀ ਸੰਗ ਛੱਡ ਕੇ ਕੱਚਿਆਂ ਦਾ ਜੀ ਸੰਗ ਛੱਡ ਕੇ ਕੱਚਿਆਂ ਦਾ ਜੀ ਸੰਗ ਛੱਡ ਕੇ ਓ ਕੱਚਿਆਂ ਦਾ ਜੀ ਸੰਗ ਛੱਡ ਕੇ ਸਜਣ ਸੰਤ ਪੱਕੇ ਕੱਚਿਆਂ ਦਾ ਸੰਗ ਛੱਡ ਕੇ ਢੂੰਡ ਲੈ ਸਜਣ ਸੰਤ ਪੱਕਿਆਂ ਕੱਚਿਆਂ ਦਾ ਸੰਗ ਛੱਡ ਕੇ ਢੂੰਡ ਲੈ ਸਜਣ ਸੰਤ ਪੱਕਿਆਂ ਕੱਚਿਆਂ ਦਾ ਸੰਗ ਛੱਡ ਕੇ ਢੂੰਡ ਲੈ ਸੱਜਣ ਸੰਤ ਪੱਕਿਆਂ ਕੱਚਿਆਂ ਦਾ ਸੰਗ ਛੱਡ ਕੇ ਕੱਚਿਆਂ ਦਾ ਸੰਗ ਛੱਡ ਕੇ ਓ ਕੱਚਿਆਂ ਦਾ ਸੰਗ ਛੱਡ ਕੇ ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਜਿਹੜੇ ਰੱਬ ਦੇ ਪਿਆਰੇ ਨੇ ਉਹਨਾਂ ਦਾ ਸੰਗ ਰੱਬ ਦੇ ਨਾਲ ਜੁੜ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜ ਕੇ ਕਹਿੰਦੇ ਰੱਬ ਦੇ ਗੁਣ ਗਾਇਆ ਕਰ ਗੁਣ ਗਾਵੇਂਗਾ ਤਾਂ ਤੇਰਾ ਲੋਕ ਤੇ ਪ੍ਰਲੋਕ ਸੁਹੇਲਾ ਹੋ ਜਾ ਇਹ ਤੋਂ ਬਿਨਾਂ ਇਹ ਕਮਾਈ ਤੋਂ ਬਿਨਾਂ ਆਪਣਾ ਲੋਕ ਤੇ ਪ੍ਰਲੋਕ ਸੁਹੇਲਾ ਹੋ ਸਕਦਾ ਹੀ ਨਹੀਂ ਗਾ ਜਿੰਨੀ ਮਰਜ਼ੀ ਕਮਾਈ ਕਰੋ ਇੱਥੇ ਕਮਾਈ ਕਰੋ ਬਾਹਰ ਜਾ ਕੇ ਕਮਾਈ ਕਰੋ ਜਿੱਥੇ ਮਰਜ਼ੀ ਕਮਾਈ ਕਰੋ ਦੁਨਿਆਵੀ ਕਮਾਈ ਦੇ ਨਾਲ ਆਪਣਾ ਦੁਨੀਆਂ ਤੇ ਪ੍ਰਲੋਕ ਵਿੱਚ ਜੈ ਜੈਕਾਰ ਨਹੀਂ ਹੋਣੀ ਜੈ ਜੈਕਾਰ ਪਰਮੇਸ਼ਰ ਦੇ ਨਾਮ ਕਰਕੇ ਜਿਨ੍ਹਾਂ ਨੇ ਕੀਤੀ ਕਮਾਈ ਨਾਮ ਦੀ ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ
सतगुरु महाराज के दुनियावी जिहड़ी भाव के कमाइया ने दुनियावी धन दौलत ने थोड़ा चिर हो सकता है कुछ अरसा हो सकता है पर जिहड़िया नाम दी कमाइया ने युगां दे युग लंघ जांदे है युगां दे युग बतीत हो जांदे ने पर उहनां दी कमाइया पुराणियां नहीं हुंदियां उहनां दी कमाइया नूं सिर झुकदे है सिर झुकदे ने इस करके गुरु महाराज कहिंदे पर इह कमाई कितों नहीं मिलनी आपां नूं किते मर्जी चले जाओ इह कमाई मिलूगी गुरु नानक दे घर दे विचों ਉਹ ਵੀ ਭਾਵਨਾ ਦੇ ਨਾਲ ਸ਼ਰਧਾ ਦੇ ਨਾਲ ਐਵੇਂ ਨਹੀਂ ਇੱਥੇ ਐਵੇਂ ਜੇ ਰੋਜ਼ ਹੀ ਆਈ ਜਾਓ ਚਾਹੇ ਰੋਜ਼ ਦੀ ਗੱਲ ਨਹੀਂ ਹੈ ਸ਼ਰਧਾ ਤੋਂ ਜੇ ਖਾਲੀ ਹੀਣੇ ਆਪਾਂ ਨਾ ਗੁਰੂ ਨਾਨਕ ਤੂੰ ਸ਼ਰਧਾ ਨਹੀਂ ਆਪਣੀ ਫਿਰ ਇਹ ਕਮਾਈ ਆਪਾਂ ਇੱਥੋਂ ਵੀ ਪੁੱਤ ਹੋਣੀ ਇਹ ਕਮਾਈ ਤਦੀ ਹੋਊਗੀ ਆਪਾਂ ਤੋਂ ਆਪਣੇ ਹਿਰਦੇ ਅੰਦਰ ਭਾਵਨਾ ਸੱਚ ਕਹੋ ਸੁਣ ਲਿਓ ਸਵੈ ਜਿਨ ਪ੍ਰੇਮ ਕੀਓ ਤਿਨ ਹੀ ਰੱਬ ਪਾਇਓ ਇਹ ਸਤਿਗੁਰੂ ਮਹਾਰਾਜ ਕਹਿੰਦੇ ਆਪਣੇ ਅੰਦਰ ਮੰਨੋ ਇਹ ਮੰਨ ਲਓ ਅਸੀਂ ਗੁਰੂ ਨਾਨਕ ਦੇ ਚਰਨਾਂ ਵਿੱਚ ਬੈਠੇ ਹਾਂ ਅਸੀਂ ਉਹਨਾਂ ਦੇ ਬਚਨ ਸੁਣ ਰਹੇ ਹਾਂ ਉਹਨਾਂ ਦੇ ਬਚਨ ਅਸੀਂ ਗਾ ਰਹੇ ਹਾਂ ਇਹਦੇ ਉੱਪਰ ਹੋਰ ਕੋਈ ਨਹੀਂ ਹੈ इस करके गुरु महाराज प्रमाण करदे कहिंदे प्यारे आ जिहड़ी संगत है गुरु नानक दे चरण ने इन्हां तों बिना अपना पार उतारा नहीं होना इसी करके बाणी दे विच इह आपां नूं वार वार समझाया वी संगत करनी है रब दे प्यारियां दी करो कबीर संत की गल ना छोड़िए मार्ग लागा ਪੇਟਤ ਹੀ ਭੇਖਤ ਹੀ ਪੁਨੀਤ ਹੋਏ ਪੇਟਤ ਜਪੀਐ ਕਹਿੰਦੇ ਉਹਨਾਂ ਦੇ ਦਰਸ਼ਨ ਕਰਨ ਦੇ ਨਾਲ ਹੀ ਜਿਨ੍ਹਾਂ ਦੇ ਕਮਾਈਆਂ ਹੁੰਦੀਆਂ ਨੇ ਜਿਵੇਂ ਬਾਬਾ ਕਿਰਪਾਲ ਸਿੰਘ ਜੀ ਸੀਗੇ ਲੋਕ ਉਸ ਵੇਲੇ ਜਿਹਨਾਂ ਦਰਸ਼ਨ ਕੀਤੇ ਨੇ ਦੱਸਦੇ ਆ ਉਹ ਵੀ ਜਦੋਂ ਉਹਨਾਂ ਦਰਸ਼ਨ ਹੁੰਦੇ ਸੀ ਨਾ ਕੁਦਰਤੀ ਮੰਨੋ ਕਿ ਅੰਦਰ ਝਰਨਾਟ ਸ਼ੁਰੂ ਹੋ ਜਾਂਦੀ ਸੀ ਕਮਾਈ ਦੀ ਗੱਲ ਹੈ ਵੀ ਉਹਨਾਂ ਨੂੰ ਦਰਸ਼ਨ ਕਰਦੇ ਕਹਿੰਦੇ ਮੰਨੋ ਕਿ ਅਮੰਨੋ ਮੰਨੋ ਆਪਣੇ ਅੰਦਰੋਂ ਵਾਹਿਗੁਰੂ ਦੀ ਆਵਾਜ਼ ਆਉਣ ਲੱਗ ਜਾਂਦੀ ਕਹਿੰਦੇ ਦਰਸ਼ਨ ਦੇਖਦਿਆਂ ਪਾਪਾਂ ਦੇ ਪਾਪ ਕੰਮਣ ਲੱਗ ਜਾਂਦੇ ਤੇ ਉਹਨਾਂ ਦੇ ਮਿਲਾਪ ਦੇ ਵਿੱਚੋਂ ਪਰਮੇਸ਼ਰ ਦਾ ਨਾਮ ਜਨ ਆਵਨ ਕਹਿ ਇਹ ਹੈ ਸਵਾਉ ਜਨ ਕਹਿ ਸੰਗ ਚਿਤ ਆਵੈ ਆ ਮੁਕਤ ਮੁਕਤ ਕਰੇ ਸੰਸਾਰ ਉਹਨਾਂ ਦੇ ਸੰਗ ਦੇ ਵਿੱਚ ਜਦੋਂ ਉਹਨਾਂ ਦਾ ਮਿਲਾਪ ਹੁੰਦਾ ਹੈ ਮਹਾਰਾਜ ਕਹਿੰਦੇ ਨਾਮ ਚੇਤੇ ਆਉਂਦਾ ਹੈ ਇਸੇ ਕਰਕੇ ਭਗਤ ਜੀ ਕਹਿੰਦੇ ਹੈ ਗੈਲ ਸੰਤਾਂ ਦੀ ਕਦੇ ਨਾ ਵੀ ਛੱਡੀਏ ਪਿੱਛੇ ਪਿੱਛੇ ਲੱਗ ਚੱਲੀਏ ਸੰਤਾਂ ਦੀ ਕਦੇ ਨਾ ਉਹ ਛੱਡੀਏ ਪਿੱਛੇ ਪਿੱਛੇ ਲੱਗ ਚੱਲੀਏ ਸੰਤਾਂ ਦੀ ਕਦੇ ਨਾ ਛੱਡੀਏ ਪਿੱਛੇ ਪਿੱਛੇ ਲੱਗ ਚੱਲੀਏ ਗੈਲ ਸੰਤਾਂ ਦੀ ਕਦੇ ਨਾ ਛੱਡੀਏ ਪਿੱਛੇ ਪਿੱਛੇ ਲੱਗ ਚੱਲੀਏ ਪਿੱਛੇ ਪਿੱਛੇ ਲੱਗ ਚੱਲੀਏ ਪਿੱਛੇ ਲੱਗ ਚੱਲੀਏ ਸੰਤਾਂ ਦੀ ਕਦੇ ਨਾ ਛੱਡੀਏ ਕਦੇ ਨਾ ਵੀ ਛੱਡੀਏ ਪਿੱਛੇ ਪਿੱਛੇ ਲੱਗ ਚੱਲੀਏ ਸੰਤਾਂ ਦੀ ਕਦੇ ਨਾ ਉਹ ਛੱਡੀਏ ਪਿੱਛੇ ਪਿੱਛੇ ਲੱਗ ਚੱਲੀਏ ਸੰਤਾਂ ਦੀ ਕਦੇ ਨਾ ਛੱਡੀਏ ਪਿੱਛੇ ਪਿੱਛੇ ਲੱਗ ਚੱਲੀਏ ਸੰਤਾਂ ਦੀ ਕਦੇ ਨਾ ਛੱਡੀਏ ਪਿੱਛੇ ਪਿੱਛੇ ਲੱਗ ਚੱਲੀਏ
पीछे पीछे जी लग चलिए, पीछे पीछे जी लग चलिए, पीछे पीछे जी लग चलिए, ओ पीछे पीछे जी लग चलिए। लग चलिए पीछे पीछे जी लग चलिए, पीछे पीछे जी लग चलिए, पीछे पीछे जी लग चलिए, ओ पीछे पीछे जी लग चलिए। कदेना भी छड़ी पीछे पीछे लग चलिए, संता दी कदेना भी छड़ी पीछे पीछे लग चलिए, संता दी कदेना छड़िए पीछे पीछे लग चलिए, संता दी कदे ना छड़िए ते पीछे लग चलिए। पीछे लग चलिए ओ पीछे पीछे लग चलिए। गुरु महाराज कहिंदे रब दे प्यारियां दा मिलाप आपां नूं जहान तों उतार दूगा। जिहड़ी को संगत हुंदी है ना, माड़े बंदियां दी संगत हुंदी है ओह जीव दा खाना खराब कर दिंदी है। खाना पिटदे ने घर दे उहदे वी माड़ी संगत पै गया है, सारा घर दा ही ढांचा हल गया। पर इथे संसार दी दुनिया अपने दरबार है सारा वेला, इथे नहीं आउंदे सीती, क्योंकि इथे ता ओ आउंदे ने जिन्हां दे बड़े भाग है। बड़भागी संगत पावै भागहीन पंग चोटा खावै, बिन भागा सत संग न लभै, बिन संगत मैल भरिजै जीउ। लभण दी बात इह आ वी अपने माड़े कर्म इधर नूं आउण नहीं दिंदे। गुरुद्वारा कड़ा दूर अपने नगर तों, दूर नहीं है पर माड़े कर्मा ने दूरी पा रखी है। माड़े कर्मा ने माड़े सोचनी ने माड़े अपने भागा ने मानो हजारा गुहां दी दूरी पा दिती, जुगां दी दूरी पै जांदी है। इथो तक कह दिता भगत कबीर जी ने, कबीर चक्की निस विसरे आए मिले प्रभात, जो नर विसरे राम सिउ ना दिन मिले ना रात। ये माड़े भागां दी गल है, माड़े भागां दी। सतगुरु महाराज कहिंदे संगत लभण नहीं जाणी, पर अपने माड़े कर्मां ने आपां नूं धोखा दे दिता। कंधे भाग भी होने सतगुरु पातशाह प्रमाण करते ने, कहते भाग भी होने तिख मूआ कंधी पास, कंधे नदी के किनारे कहते प्यासा बंदा पिया पर मत भावे की हिम्मत नहीं पीती, कि मैं बुक भर के पानी पी के भुक भर के पानी पी ला अपनी प्यास मिटाला। क्योंकि इसी तरह गुरु पातशाह जी कहते भागा तो हीणिया तो यह नहीं होंगे, उद्यम नहीं कर सकते भी चलो संगत विच बह के बाणी सुन ली, बाणी पढ़ ली। गुरु घर नूं ते गुरु नूं मनण तां बहुत मनाउणी पैंदी है, कई बार मनाउणे पैंदे मन्ने होए मुकर जांदे है, ऐसी हालत होंदी है लोकां दी।
सतगुरु पातशाह जी कहिंदे रब दे प्यारियां दा मिलाप जमां दी मार तों बचाउंदा है। महापुरखां दे जीवनां दे विचों कहिंदे सतपुरश भाई भगत जलण जी होए इक जिमींदार घराणे दे विच पिंड पढ़ाणा जिला अमृतसर सी उहदा मानो बचपन तों ही जिवें बाबा कृपाल सिंह जी बख्शी रूह सीगी कहिंदे बचपन तों ही नाम रसीए नाम दी कमाई करन वाले साधु संतां दी संगत सेवा करन वाले पर कहिंदे साधु संगत करदिआं उहनां दी आत्मा दी तृप्ति नहीं हुई। इह तृप्ति दे विच सच्चे पातशाह मीरी पीर दे मालक श्री हर गोबिंद साहिब जीआं दी शरण प्राप्त हुई उहनां नूं ਉਹਨਾਂ ਦੀ ਸ਼ਰਨ ਪ੍ਰਾਪਤ ਹੋਈ ਮਾਨੋ ਕਿ ਸੱਚੇ ਪਾਤਸ਼ਾਹ ਦੀ ਕਹਿੰਦੇ ਮੇਲ ਦੀ ਨਜ਼ਰ ਹੋਈ ਮਾਨੋ ਕਿ ਉੱਚ ਪਦਵੀ ਨੂੰ ਪਹੁੰਚ ਗਏ ਸੀਗੇ ਉੱਚ ਕੋਟੀ ਦੇ ਬ੍ਰਹਮ ਗਿਆਨੀ ਤਤ ਵੇਤੇ ਬਣ ਗਏ ਸੀਗੇ ਬੜੇ ਨਾਮ ਦੀ ਕਮਾਈ ਕਰਨ ਵਾਲੇ ਕਹਿੰਦੇ ਇਹ ਇਹ ਭਾਵ ਕਿ ਘਰ ਵਾਰੀ ਤੇ ਕਿਰਤੀ ਸੀਗੇ ਘਰ ਵਾਰੀ ਹੁੰਦਿਆਂ ਹੋਏ ਬੜੇ ਤਿਆਗੀ ਬੜੇ ਬਰਾਗੀ ਸੀਗੇ ਕੋਈ ਵਾਲਾ ਕਹਿੰਦੇ ਧੰਦਿਆਂ ਦੇ ਵਿੱਚ ਖਚਤ ਨਹੀਂ ਕੋਈ ਦੁਨਿਆਵੀ ਧੰਦਿਆਂ ਦੇ ਵਿੱਚ ਨਹੀਂ ਜਿਹੜੇ ਇਹਨਾਂ ਦੇ ਕਹਿੰਦੇ ਜੀਵਨ ਸਾਥੀ ਮਿਲੇ ਸੀਗੇ ਉਹ ਵੀ ਇਹਨਾਂ ਦੇ ਹੀ ਗੁਣਾਂ ਵਾਲੇ ਉਹ ਵੀ ਰੱਬ ਦੀ ਭਗਤੀ ਕਰਨ ਵਾਲੇ ਜਿਹਦਾ ਇਤਿਹਾਸ ਵਿੱਚ ਨਾਮ ਆਇਆ ਬੇਬੇ ਰਾਮ ਕੀ ਰਾਮ ਕੀ ਕਹਿੰਦੇ ਇਹਨਾਂ ਦੇ ਵਿੱਚ ਆਪ ਗੁਣ ਮਿਲਦੇ ਸੀ ਕਹਿੰਦੇ ਗੁਸਾਈ ਤੁਲਸੀਦਾਸ ਜੀ ਕਹਿੰਦੇ ਹੈ ਕਹਿੰਦੇ ਆਸਾ ਉਪਾਸਨ ਇਸ਼ਟ ਉਪਾਸਨਾ ਆਸਾ ਇਸ਼ਟ ਉਪਾਸਨਾ ਖਾਨ ਪਾਨ ਪਹਿਰਾਨ ਤੁਲਸੀ ਜਿਨ ਕੇ ਖੱਟ ਮਿਲੇ ਸੋਈ ਮਿਲਿਆ ਜਾਣ ਕਹਿੰਦੇ ਆਸਾ ਇੱਕ ਆਪਣੇ ਮਨ ਦੀ ਤੇ ਇਸ਼ਟ ਗੁਰੂ ਤੇ ਉਪਾਸਨਾ ਤੇ ਖਾਣਾ ਪੀਣਾ ਪਹਿਰਨਾ ਕਹਿੰਦੇ ਛੇ ਗੁਣ ਮਿਲਦੇ ਹੋਣ ਆਪਣੇ ਵਿੱਚ ਉੱਥੇ ਮਲਾਕ ਪੱਕਾ ਹੁੰਦਾ ਹੈ ਜੇ ਛੇ ਗੁਣ ਵਿੱਚ ਨਹੀਂ ਮਿਲਦੇ ਨਾ ਆਸਾ ਕਿਸੇ ਹੋਰ ਤੇ ਗੁਰੂ ਕੋਈ ਹੋਰ ਪਾਸਨਾ ਕਿਸੇ ਦੀ ਹੋਰ ਖਾਣਾ ਪੀਣਾ ਦੇਖ ਲਓ ਤਾਂ ਉੱਥੇ ਕੀ ਬਣਦਾ ਕਹਿੰਦੇ ਇਹਨਾਂ ਦੇ ਆਪ ਦੇ ਵਿੱਚ ਛੇ ਗੁਣ ਮਿਲਦੇ ਸੀਗੇ ਆਸਾ ਵੀ ਇੱਕ ਗੁਰੂ ਵੀ ਇੱਕ ਸੀਗਾ ਭਗਤੀ ਕਰਨੀ ਰੱਬ ਦੀ ਇਹ ਵੀ ਇੱਕ ਸੀਗੀ ਖਾਣਾ ਪੀਣਾ ਪਹਿਰਨਾ ਆਦਿ ਉਹ ਵੀ ਇਸ ਕਰਕੇ ਕਹਿੰਦੇ ਇਹਨਾਂ ਦਾ ਜੀਵਨ ਬੜਾ ਸੁੱਖਾਂ ਦੇ ਨਾਲ ਭਰਿਆ ਭਰਪੂਰ ਇਹ ਜ਼ਿਮੀਂਦਾਰਾਂ ਕਰਦੇ ਹੁੰਦੇ ਕਹਿੰਦੇ ਇੱਕ ਸਰਕਾਰੀ ਕਰਮਚਾਰੀ ਕਹਿੰਦੇ ਮਾਮਲਾ ਗਰਾਉਣ ਵਾਸਤੇ ਆਇਆ ਕਰਦਾ ਸੀ ਮਾਮਲਾ ਗਰਾਉਣ ਵਾਸਤੇ ਆਉਂਦਾ ਇਹਨਾਂ ਦੀ ਭਗਤੀ ਇਹਨਾਂ ਦਾ ਸਿਮਰਨ ਆਚਰਨ ਦੇਖ ਕੇ ਜਲਣ ਜੀਆਂ ਦਾ ਉਹਦੀ ਬੜੀ ਭਾਵਨਾ ਬਣ ਗਈ ਜਦੋਂ ਮਿਲਿਆ ਕਿਰੇ ਭਾਵੇਂ ਬੜੇ ਆਦਰ ਸਤਿਕਾਰ ਨਾਲ ਮਿਲਿਆ ਕਰੇ ਭਗਤ ਸਤਿ ਸ੍ਰੀ ਅਕਾਲ ਬੜੀਆਂ ਗੱਲਾਂ ਬਾਤਾਂ ਕਰਿਆ ਕਰੇ ਉਹਦੇ ਨਾਲ ਬਹੁਤ ਪਿਆਰ ਪੈ ਗਿਆ ਮਾਨੋ ਕਿ ਮਹਾਂਪੁਰਖਾਂ ਦਾ ਉਹਦੇ ਉੱਤੇ ਕਹਿੰਦੇ ਕਿਰਪਾ ਦਾ ਹੱਥ ਮਿਹਰ ਭਰੀ ਨਾਦਰ ਹੋ ਗਈ ਉਹਨਾਂ ਦੀ ਵੀ ਸਮਾਂ ਲੰਘਦਾ ਗਿਆ ਜਿਵੇਂ ਗੁਰੂ ਪਾਤਸ਼ਾਹ ਬਾਣੀ ਵਿੱਚ ਫਰਮਾਨ ਕਰਦੇ ਜੋ ਉਪਜਿਓ ਸੋ ਵਿਨਸ ਹੈ ਪਰ ਉਹ ਆਜ ਕੇ ਕਾਲ ਨਾਨਕ ਹਰ ਗੁਣ ਗਾਏ ਲੇ ਛਾੜ ਸਗਲ ਜੰਜਾਲ ਜੋ ਆਇਆ ਸੋ ਚੱਲ ਸੀ ਸਭ ਕੋਈ ਆਈ ਵਾਰੀ ਹੈ ਜਿਸਕੇ ਜੀ ਪ੍ਰਾਣ ਹੈ ਕਿਉਂ ਸਾਹਿਬ ਮਨੋ ਵਿਸਾਰੀ ਹੈ ਆਪਣ ਹੱਥੀ ਆਪਣਾ ਆਪੇ ਹੀ ਮਾਨੋ ਕਿ ਜਿਹੜਾ ਕਹਿੰਦੇ ਉਹ ਸਰਕਾਰੀ ਕਰਮਚਾਰੀ ਸੀ ਉਹਦੀ ਮੌਤ ਹੋ ਗਈ ਮੌਤ ਹੋਈ ਉਧਰੋਂ ਸਮਾਂ ਕਹਿੰਦੇ ਐਸਾ ਆਇਆ ਕਹਿੰਦੇ ਸਾਮਾ ਮਾਨੋ ਕਿ ਦਿਨ ਛਿਪਿਆ ਹੋਇਆ ਤੇ ਜਲਣ ਦੇ ਕੋਠੇ ਤੇ ਮੰਜਾ ਡਾਹਿਆ ਹੋਇਆ ਸੀਗਾ ਕਹਿੰਦੇ ਰਾਮ ਕਿ ਉਹਨਾਂ ਦੇ ਘਰੋਂ ਕਹਿੰਦੇ ਹੱਥ ਜੋੜ ਕੇ ਭਗਤ ਜਲਣ ਜੀ ਦੇ ਚਰਨਾਂ ਵਿੱਚ ਖੜ ਗਈ ਜਲਣ ਜੀ ਕਹਿੰਦੇ ਚਰਨਾਂ ਵਿੱਚ ਖੜ ਗਈ ਜਲਣ ਜੀ ਪੁੱਛਦੇ ਕਹਿੰਦੇ ਰਾਮ ਕੀ ਗੱਲ
अज आए हाथ बन के खड़ी है क्योंकि राम किसी ने वो पतिवरता औरता सी पतिवरता वो कहन लगी स्वामी जी मैं आज अपने भावे के जिंदगी भर दी है सारिया भूलां गलतियां दी खिमा मंगण वास्ते हाजिर हुई वो कहन लगे कहंदे राम की मैं हराना कहंदे जेते कलयुग दियां औरतां गलती करके गलती नहीं मनदियां पर मैं तेरे जीवन भर दे विच कोई गलती कोई भुल नहीं देखी फिर मैं तेरे नाल गुस्से गिले भी नहीं हाँ फिर अचानक ही गलती मनन दा की सबब वो कहन लगी स्वामी जी मेरा समा थोड़ा रह गया समा थोड़ा रह गया जिम्मे गुरु पातशाह प्रमाण कर दे दिन थोड़े पया पुराना चोला चोला कहिंदे इत्थे भाव कि मेरे दिन थोड़े सोहड़ा समा रह गया आग्या दे दियो मैं बैकुंठ नूं जावां आ कमाईयां ने हुण उस वेले कहिंदे कुदरती कहिंदे उहनां दी जिहड़ी दृष्टि सी ना उपर आकाश वल चली गई देखदे कहिंदे उह कर्मचारी दी जिहड़ी आत्मा सी ना उहनूं फड़ के जम लई जांदे सी जिवें गुरु पातशाह प्रमाण कर दे आपी ने भोग भोग के कोई पसमड़ वड्डा हुआ दुनियादार गल संगल मानो कि उहदी आत्मा नूं जकड़ी फड़ी जांदे सीगे गुरु पातशाह प्रमाण करदे ने गल पै जो संगला दी वही माला वड़े वड़े दोनी दारा दे पैजो संगला दी ओ माला वड़े वड़े दोनी दारा दे पैजो संगला दी माला वड़े वड़े दोनी दारा गल पैजो संगला बड़े बड़े दुनियादारां दे बड़े बड़े दुनियादारां दे बड़े बड़े दुनियादारां दे जो संगलाओ माड़ा वड्डे वड्डे धोनी दारा दे पैजो संगलाओ माड़ा वड्डे वड्डे धोनी दारा दे पैजो संगलाओ माड़ा वड्डे वड्डे धोनी दारा दे गल पैजू संगला दी माला ए बड़े दुनियादारा दे ए बड़े दुनियादारा दे दुनियादारा दे बड़े बड़े जी दुनियादारा दे बड़े बड़े जी दुनियादारा दे बड़े बड़े जी दुनियादारा दे ओ बड़े बड़े जी दुनियादारा दे बड़े जी दुनियादारा दे बड़े बड़े जी दुनियादारा दे बड़े बड़े जी दुनियादारा दे ओ बड़े बड़े जी
ਸੁਣੀ ਦਾਰਾਂ ਦੇ ਸੰਗਣਾ ਦੀ ਮਾਲਾ ਵੱਡੇ ਵੱਡੇ ਧੁਨੀਦਾਰਾਂ ਦੇ ਪੈ ਜੋ ਸੰਗਣਾ ਦੀ ਓ ਮਾਲਾ ਵੱਡੇ ਵੱਡੇ ਧੁਨੀਦਾਰਾਂ ਦੇ ਪੈ ਜੋ ਸੰਗਣਾ ਦੀ ਮਾਲਾ ਵੱਡੇ ਧੁਨੀਦਾਰਾਂ ਦੇ ਪੈ ਜੋ ਸੰਗਣਾ ਵੱਡੇ ਧੁਨੀਦਾਰਾਂ ਦੇ ਵੱਡੇ ਵੱਡੇ ਧੁਨੀਦਾਰਾਂ ਦੇ ਵੱਡੇ ਵੱਡੇ ਧੁਨੀਦਾਰਾਂ ਦੇ ਇਸ ਕਰਕੇ ਕਹਿੰਦੇ ਜੰਮਾਂ ਦਾ ਫੜਿਆ ਕੁੱਟਦੇ ਮਾਰਦੇ ਜਾਂ ਉੱਥੇ ਵੀ ਕਹਿੰਦੇ ਆਤਮਾ ਨੇ ਕਿਹਾ ਸਤਿ ਸ੍ਰੀ ਅਕਾਲ ਭਗਤ ਜੀ ਲੰਘਦੀ ਨੇ ਕਹਿੰਦੇ ਅਚਾਨਕ ਦੇਖਿਆ ਮਾਨੋ ਭਾਵੇਂ ਕਹਿੰਦੇ ਉਹਦੇ ਜੀਵਨ ਸਾਥੀ ਜਾਣ ਨੂੰ ਤਿਆਰ ਹੈ ਪਰ ਹਰਖ ਸੋਗ ਦੇ ਵਿੱਚ ਸੰਵਿਰਤੀ ਹੋ ਗਈ ਸੀ ਕੋਈ ਗਮੀ ਦਾ ਗੱਲ ਨਹੀਂ ਹੈ ਦਇਆ ਆਈ ਵੀ ਤਾਂ ਉਹੀ ਕਰਮਚਾਰੀ ਕਹਿਣ ਲੱਗੇ ਦੇਖ ਰਾਮ ਕੀ ਜਿਵੇਂ ਤੂੰ ਸਾਰੀ ਜ਼ਿੰਦਗੀ ਮੇਰੀ ਆਗਿਆ ਦੇ ਵਿੱਚ ਰਹਿ ਕੇ ਬਤੀਤ ਕੀਤੀ ਆਗਿਆ ਮੰਨੀ ਹੈ ਪਰ ਜਾਂਦਿਆਂ ਹੋਈਆਂ ਵੀ ਇੱਕ ਪਰਉਪਕਾਰ ਦਾ ਕਰਮ ਕਰਨਾ ਕਿਉਂਕਿ ਰੱਬ ਦੇ ਪਿਆਰੇ ਤਾਂ ਸੰਸਾਰ ਦੇ ਭਲੇ ਵਾਸਤੇ ਆਉਂਦੇ ਹੈ ਕਹਿੰਦੇ ਉਹ ਕਰਮਚਾਰੀ ਜਿਹੜਾ ਮੈਨੂੰ ਜੀ ਕਹਿ ਕੇ ਬੁਲਾਉਂਦਾ ਸੀਗਾ ਉਹਦਾ ਵੀ ਕਹਿੰਦੇ ਸਮਾਂ ਪੂਰਾ ਹੋ ਗਿਆ ਉਹਨੂੰ ਜੰਮ ਫੜ ਕੇ ਲੈ ਗਏ ਕਚਹਿਰੀ ਦੇ ਵਿੱਚ ਮੇਰੇ ਵੱਲੋਂ ਸੁਨੇਹਾ ਦੇ ਦੀ ਧਰਮਰਾਜ ਨੂੰ ਕਹਿੰਦੀ ਵੀ ਜੱਲਣ ਜੀ ਦਾ ਤੁਹਾਡੇ ਲਈ ਇੱਕ ਤੁਹਾਡੇ ਪ੍ਰਤੀ ਸੁਨੇਹਾ ਵੀ ਜਿਹੜਾ ਸਰਕਾਰੀ ਕਰਮਚਾਰੀ ਦੀ ਆਤਮਾ ਲੈ ਕੇ ਆਉਂਦੀ ਹੈ ਨਾ ਇਹ ਭਗਤ ਨੂੰ ਜੀ ਕਹਿ ਕੇ ਬੁਲਾਇਆ ਕਰਦੀ ਸੀ ਇਹਦਾ ਲੇਖਾ ਜੋਖਾ ਥੋੜਾ ਦੇਖ ਕੇ ਕਰਨਾ ਜੇ ਕੋ ਜੀਉ ਕਹੇ ਉਹਨਾਂ ਕੋ ਜਮ ਕੀ ਤਲਬ ਨਾ ਬਾਣੀ ਦੇ ਤੱਤ ਨੇ ਐਵੇਂ ਨੀਗਾ ਜਿਹੜੀ ਬਾਣੀ ਦੇ ਵਿੱਚ ਗੱਲ ਆ ਗਈ ਪੱਥਰ ਤੇ ਲਖੀਰ ਹੈ ਇਹ ਐਵੇਂ ਨੀ ਗੁਰੂ ਨਾਨਕ ਦੇ ਰਸਨਾ ਤੋਂ ਹੈ ਉਸ ਵੇਲੇ ਕਹਿੰਦੇ ਜਲਣ ਜੀ ਕਹਿ ਰਹੇ ਨੇ ਇੱਕ ਮੇਰਾ ਵੀ ਸੁਨੇਹਾ ਜੀ ਸੱਚ ਖੰਡ ਜਾਣ ਵਾਲਿਆ ਮੇਰਾ ਵੀ ਸੁਨੇਹਾ ਜੀ ਸੱਚ ਖੰਡ ਜਾਣ ਵਾਲਿਆ ਮੇਰਾ ਵੀ ਸੁਨੇਹਾ ਸੱਚ ਖੰਡ ਜਾਣ ਵਾਲਿਆ ਮੇਰਾ ਵੀ ਸੁਨੇਹਾ ਸੱਚ ਖੰਡ ਜਾਣ ਵਾਲਿਆ ਸੱਚ ਖੰਡ ਜਾਣ ਵਾਲਿਆ ਮੇਰਾ ਵੀ ਸੁਨੇਹਾ ਜੀ ਸੱਚ ਖੰਡ ਜਾਣ ਵਾਲਿਆ ਮੇਰਾ ਵੀ ਸੁਨੇਹਾ ਜੀ ਸੱਚ ਖੰਡ ਜਾਣ ਵਾਲਿਆ ਮੇਰਾ ਵੀ ਸੁਨੇਹਾ ਜੀ ਸੱਚ ਖੰਡ ਜਾਣ ਵਾਲਿਆ
सच खंड जी जान भरिया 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 जान भरिया मेरा निशानिया वे लगी सच खंड जान भरिया मेरा निशानिया जी सच खंड जान भरिया मेरा निशानिया जी सच खंड जान भरिया इक मेरा भी स्नेहा सच खंड जान भरिया सच खंड जान भरिया ओ सच खंड जान भरिया उस वेले भगती कहिंदे देख आ पर उपकार दा कर्म करके जाना उस वेले कहिंदे बेबे राम की अपना अस्थूल शरीर त्याग के सुषमा कहिंदे आत्मा राही जदों कहिंदे सच खंड तो पहला ना धर्मराज कचहरी वल जा रहे ने उस वेले पता लग्या उन्हां नूं भी राम रंगी परमेश्वर दे प्यारे आ रहे है क्योंकि रूह आत्मा तो सब दी इक्को ही है भावे कोई पुरुष है भावे कोई स्त्री है रूह तो इक्को ही है उस वेले कहिंदे जदों पता लग्या तां मानो कि कहिंदे उहने बहुत आओ भगत कीती ਜਿਵੇਂ ਗੁਰੂ ਪਾਤਸ਼ਾਹ ਜੀ ਬਾਣੀ ਦੇ ਵਿੱਚ ਫਰਮਾਨ ਕਰਦੇ ਨਾਮ ਧਿਆਇਨ ਸਾਜਨਾ ਜਨਮ ਪਦਾਰਥ ਜੀਤ ਨਾਨਕ ਧਰਮ ਐਸੇ ਚਵੈ ਕੀਤੋ ਭਵਨ ਪੁਨੀਤ ਜੇ ਉਹ ਨਾਮ ਦੀ ਕਮਾਈ ਕਰਕੇ ਆਪਣਾ ਜਨਮ ਸਫਲਾ ਕਰਦੇ ਆਪਣੀ ਆਤਮਾ ਪਵਿੱਤਰ ਕਰਦੇ ਨੇ ਜਦੋਂ ਸੰਸਾਰ ਤੋਂ ਜਾਂਦੇ ਆ ਨਾ ਜਿਹੜਾ ਧਰਮ ਰਾਜਾ ਨਾ ਉਹ ਧਰਮ ਦੀ ਰਾਜੀ ਕਰਦਾ ਹੈ ਉਹ ਕਿਸੇ ਤੋਂ ਕੋਈ ਵੱਡੀ ਉਗਾਹੀ ਨਹੀਂ ਲੈਂਦਾ ਕਿਸੇ ਤੋਂ ਉਹ ਰੱਬ ਦੇ ਭਾਣੇ ਦੇ ਵਿੱਚ ਹੈ ਜਿਹੜਾ ਕੈਸਾ ਐਸ ਜੈਸਾ ਕਿਸੇ ਦੇ ਕਰਮ ਹੁੰਦੇ ਨੇ ਉਹਦੇ ਅਨੁਸਾਰ ਉਹਨੇ ਉਹਨੂੰ ਭਾਵੇ ਕਿ ਸਜ਼ਾ ਸੁੱਖ ਦੇਣੀ ਹੈ ਮਾੜੇ ਕਰਮ ਨੇ ਤਾਂ ਨਰਕ ਤਿਆਰ ਨੇ ਜੇ ਚੰਗੇ ਕਰਮਾਂ ਦੀ ਆਪਣੀ ਬੋਲ ਵੱਧ ਗਈ ਫਿਰ ਆਪਾਂ ਨੂੰ ਸਵਰਗਾਂ ਆਦਿਕਾਂ ਦੇ ਵਿੱਚ ਉਹਨੇ ਤਾਂ ਆਪਣੇ ਕਰਮਾਂ ਦੇ ਕੀਤੇ ਕਰਮਾਂ ਦੇ ਚੱਲ ਚੱਲਣਾ ਕੰਮ ਹੁਣ ਉਸ ਵੇਲੇ ਕਹਿੰਦੇ ਰਾਮ ਕੀ ਨੂੰ ਵੜੋ ਆ ਭਗਤ ਕੀਤੀ ਕਹਿੰਦੇ ਭਗਤ ਜੀ ਬੜੀ ਕਿਰਪਾ ਕੀਤੀ ਤੁਹਾਨੇ ਮੇਰੇ ਗ੍ਰਹਿ ਵਿੱਚ ਚਰਨ ਪਾ ਕੇ ਪਵਿੱਤਰਤਾ ਬਖਸ਼ਿਸ਼ ਕੀਤੀ ਦੱਸੋ ਕੀ ਸੇਵਾ ਕਰੀਏ ਉਸ ਵੇਲੇ ਕਹਿੰਦੇ ਰਾਮ ਕੀ ਨੇ ਕਿਹਾ ਸੀ ਆ ਜਿਹੜੇ ਕਿ ਸਰਕਾਰੀ ਕਰਮਚਾਰੀ ਰੂਹ ਪਰਚ ਲੈ ਕੇ ਆਇਓ ਨਾ ਇਹ ਕਹਿੰਦੇ ਭਗਤ ਨੂੰ ਜੀ ਕਹਿ ਕੇ ਬੁਲਾਇਆ ਕਰਦੀ ਸੀਗੀ ਜੀ ਕਹਿ ਕੇ ਬੁਲਾਇਆ ਕਰਦੀ ਸੀ ਇਹਦਾ ਲੇਖਾ ਜੋਖਾ ਥੋੜਾ ਦੇਖ ਕੇ ਕਰਨਾ ਇੰਨੀ ਗੱਲ ਕਹਿਣ ਦੀ ਦੇਰ ਸੀ ਉਸ ਵੇਲੇ ਕਹਿੰਦੇ ਸੁਨੇਹਾ ਸੁਣਦੇ ਸਾਰ ਹੀ ਉਹ ਕਰਮ ਕਹਿੰਦੇ ਸਰਕਾਰੀ ਕਰਮਚਾਰੀ ਆਤਮਾ ਦਾ ਸਾਰਾ ਲੇਖਾ ਜੋਖਾ ਮਾਫ ਕਰ ਦਿੱਤਾ ਸੀ ਸੰਤਨ ਮੋਕੋ ਪੂੰਜੀ ਸੌਂਪੀ ਤਾਂ ਉਤਰਿਓ ਮਨ ਕਾ ਧਰਮ ਰਾਜ ਅਵ ਕਾਹਾਂ ਕਰੇਗੋ ਜੋ ਫਾਟਿਓ ਸਗਲੋ ਕਹਿੰਦੇ ਉਸ ਵੇਲੇ ਫਿਰ ਧਰਮ ਰਾਜ ਨੂੰ ਕੀ ਕਰਨਾ ਸੀਗਾ
ਇਹ ਮਹਾਪੁਰਖਾਂ ਦੇ ਵਿੱਚ ਪਾਵਰਾਂ ਹੋਈਆਂ ਕਰਦੀਆਂ ਨੇ। ਬਾਬਾ ਕਿਰਪਾਲ ਸਿੰਘ ਜੀ ਵੀ ਕਹਿੰਦੇ ਹੁੰਦੇ, ਕਹਿੰਦੇ ਭਾਈ ਦਰਗਾਹ ਦੇ ਡਿਊਟੀ ਸਾਡੀ ਹੈ, ਜਿਹੜੇ ਸਾਡੇ ਹੋਣਗੇ ਸਤ ਸੰਗੀ ਹੋਣਗੇ ਨਾ, ਉਹਨਾਂ ਦਾ ਲੇਖਾ ਜੋ ਕਿ ਅਸੀਂ ਆਪ ਹੀ ਕਰਿਆ ਕਰਾਂਗੇ, ਆਪ ਹੀ ਕਰਿਆ ਕਰਾਂਗੇ। ਇਸ ਕਰਕੇ ਗੁਰੂ ਪਾਤਸ਼ਾਹ ਪ੍ਰਮਾਣ ਕਰਦੇ ਨੇ, ਪੜ ਦੇਣਗੇ ਜਮਾਵਾਲਾ ਲੇਖਾ, ਸਾਧੂ ਨੇ ਬਚੋਲੇ ਰਾਮ ਦੇ ਦੇਣਗੇ ਜਮਾਵਾਲਾ ਲੇਖਾ, ਸਾਧੂ ਨੇ ਬਚੋਲੇ ਰਾਮ ਦੇ ਬਚੋਲੇ ਰਾਮ ਦੇ ਦੇਣਗੇ ਜਮਾਵਾਲਾ ਲੇਖਾ, ਸਾਧੂ ਨੇ ਬਚੋਲੇ ਰਾਮ ਦੇ ਦੇਣਗੇ ਜਮਾਵਾਲਾ ਲੇਖਾ, ਸਾਧੂ ਨੇ ਬਚੋਲੇ ਰਾਮ ਦੇਣਗੇ ਜਮਾਵਾਲਾ ਲੇਖਾ, ਸਾਧੂ ਨੇ ਬਚੋਲੇ ਰਾਮ ਪਰ ਦੇਣਗੇ ਜਮਾਵਾਲਾ, ਉਹ ਸਾਧੂ ਨੇ ਬਚੋਲੇ ਰਾਮ ਦੇ ਵੇਲੇ ਕਹਿੰਦੇ ਜਦੋਂ ਇੰਨਾ ਕਿਹਾ ਤਾਂ ਮਾਨੋ ਕਹਿੰਦੇ ਉਸ ਵੇਲੇ ਉਹਦਾ ਸਾਰਾ ਲੇਖਾ ਜੋਖਾ ਖਤਮ ਕਰ ਦਿੱਤਾ, ਸੱਚਖੰਡ ਨੂੰ ਭੇਜ ਦਿੱਤਾ ਸੀ। ਉਸ ਵੇਲੇ ਕਹਿੰਦੇ ਫਿਰ ਉਹ ਵੀ ਇਹ ਕਹਿੰਦਾ ਕਬੀਰ ਸੰਗਤ ਕਰੀਏ ਸਾਧ ਕੀ ਅੰਤ ਕਰੇ ਨਿਰਵਾਹ, ਸਾਕਤ ਸੰਗ ਨਾ ਜਾਈਏ ਜਾਤੇ ਹੋਏ। ਜਦੋਂ ਜਮਾਂ ਦੀ ਮਾਰ ਤੋਂ ਬਚ ਗਿਆ ਨਾ, ਫਿਰ ਉਸ ਵੇਲੇ ਭਗਤ ਕਬੀਰ ਜੀ ਦੇ ਕਬੀਰ ਜਮਕਾ ਠੇਂਗਾ ਬੁਰਾ ਹੈ ਉਹ ਨਹੀਂ ਸਹਿਹਾ ਜਾ।
आए, एक जो साधु मोहे मिलियो तिन लियो अंचल लाए, रब दा प्यारा मिल गया सीगा। रब दे प्यारे ने देखो जी कहण दे नाल कर साधु सतगुरु पातशाह प्रमाण करदे ने कहिंदे जे आपा रब दे प्यारिआं नूं ना कर अंजली पुन वड्डा है कर डंडौत पुन वड्डा है। किड्डा वड्डा पुन जी शरदा दे नाल रब दे प्यारिआं नूं, रब दे प्यारे इक मानो के उहदे बच्चे आ। जे किसी दे बच्चे नूं कोई प्यार करदा है तां उहदे मापे किन्ने खुश हुंदे आ भाई, किन्ने खुश होंदे उते वी साडे बच्चे नूं प्यार करदा है। जेडे रब दे प्यारे ने इह रब दे पुत्तर ने, जिवें भावे के मां बापां नूं अपने पुत्तर प्यारे ने इसी तरह रब नूं भगत प्यारे है। जी भगतां नूं कोई जी कह के बुलाउंदा ना तां फिर कहिंदे रब वी उहनां उते मेहर कर दिंदा है। इस करके उहदी आत्मा कहिंदे बस इही कह रही सीगे मार जमा दी चली नाती जानी बचालिया मेनू साधुआने, जमा दी चली नाती जानी बचालिया मेनू साधुआने, जमा दी चली नाती जानी बचालिया मेनू साधुआने, मार जमानी चली नासी जानी चालिया मैनू साधुआने। चालिया मैनू साधुआने, जमा दी चली नाती जानी चली नाती जानी चाया मैनू साधुआने, जमा दी चली नाती जानी चालिया मैनू साधुआने, जमा दी चली नाती जानी चालिया मैनू साधुआने, जमा दी चली नाती जान चालिया मैनू साधुआने, बचालिया मैनू जी साधुआने, चाया मैनू जी साधुआने, चालिया मैनू जी साधुआने, उब चालिया मैनू जी साधुआने, चाया मैनू जी साधुआने, चाया मैनू जी साधुआने, चाया मैनू जी साधुआने, चाया मैनू जी साधुआने, जमा दी चली नाती जानी चाया मैनू साधुआने, जमा दी चली नाती जानी चाया मैनू साधुआने, जमा दी चली नाती जानी चाया मैनू साधुआने, हर जमा दी चली नाती जानी चालिया मैनू साधुआने, चालिया
ਟਾਲਿਆ ਮੈਨੂੰ ਸਾਧਵਾਨੇ ਚਾਲਿਆ ਮੈਨੂੰ ਸਾਧਵਾਨੇ ਇਸ ਕਰਕੇ ਜਿਹੜੇ ਰੱਬ ਦੇ ਪਿਆਰਿਆਂ ਦੀ ਸੰਗਤਾਂ ਨੇ ਗੁਰੂ ਮਹਾਰਾਜ ਦੇ ਸਤਿਗੁਰੂ ਪਾਤਸ਼ਾਹ ਪ੍ਰਮਾਣ ਕਰਦੇ ਨੇ ਜੇ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ ਨਾ ਹੋਣਾ ਤੋਂ ਨਹਿ ਛੁੱਟੈ ਨਿਕਟ ਨਾ ਜਾਇਓ ਇਹ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਦਾ ਉਹਨਾਂ ਨੂੰ ਹਦਾਇਤ ਹੈ ਹੁਕਮ ਹੈ ਵੀ ਜਿੱਥੇ ਰੱਬ ਦੇ ਪਿਆਰੇ ਕੀਰਤਨ ਕਰਦੇ ਹੋਣ ਭਗਤੀ ਕਰਦੇ ਹੋਣ ਉੱਥੇ ਤੁਸੀਂ ਨਹੀਂ ਜਾਣਾ ਭਾਈ ਜਾਓਗੇ ਧਰਮ ਰਾਜਾ ਕਹਿੰਦਾ ਨਾ ਮੈਂ ਨਾ ਤੁਸੀਂ ਆਪਾਂ ਬੱਧੀ ਦੇ ਮਾਰੇ ਜਾਵਾਂਗੇ ਐਡੀ ਵੱਡੀ ਮੰਨੋ ਕਿ ਸੰਗਤ ਦੀ ਸ਼ਕਤੀ ਹੈ ਸੰਗਤ ਵਿੱਚ ਆਉਣ ਵਾਲਾ ਬੰਦਾ ਗੁਰੂ ਮਹਾਰਾਜ ਦੇ ਨਰਕਾਂ ਵਿੱਚ ਨਹੀਂ ਜਾਂਦਾ ਨਹੀਂ ਦੁਨੀਆਂ ਦੇ ਉੱਤੇ ਤੁਸੀਂ ਕਿਸੇ ਮਾੜੀ ਸੰਗਤ ਕਰ ਲਓ ਆਮ ਦੀ ਕੀ ਪ੍ਰਧਾਨ ਮੰਤਰੀ ਸੰਗਤ ਕਰ ਲਓ ਉਹ ਵੀ ਨਹੀਂ ਬਚਦਾ ਜਮਾਤ ਉਹ ਵੀ ਨਹੀਂ ਬਚ ਸਕਦਾ ਜੇ ਬਚੂ ਤਾਂ ਰੱਬ ਦੇ ਪਿਆਰਿਆਂ ਦੀ ਸੰਗਤ ਕਰਕੇ ਆਪਣਾ ਜਮਾਤ ਤੋਂ ਬਚਾਅ ਹੋਊਗਾ ਇਸ ਕਰਕੇ ਜਿੰਨਾ ਵੀ ਟਾਈਮ ਮਿਲੇ ਆਪਾਂ ਨੂੰ ਓਨਾ ਹੀ ਆਪਾਂ ਪਰਮੇਸ਼ਰ ਦੇ ਗੁਣ ਗਾਈਏ ਕਬੀਰ ਭਗਤ ਜੀ ਪ੍ਰਮਾਣ ਕਰਦੇ ਕਬੀਰ ਇਹ ਘੜੀ ਆਦਿ ਘੜੀ ਆਦਿ ਹੁੰਦੇ ਭਗਤ ਨਸ਼ੇਤੀ ਗੋਸਟੇ ਜੋ ਕਿੰਨੇ ਘਾਟਾ ਨਹੀਂ ਇਹਦੇ ਵਿੱਚ ਵੀ ਜੀ ਇੱਥੇ ਆਪਾਂ ਆ ਗਏ ਆਪਣਾ ਦਸ ਮਿੰਟ ਵੱਧ ਲਾ ਕੇ ਪਤਾ ਨੀ ਕੀ ਪਹਾੜ ਗਿਰ ਜੂਗਾ ਇੱਥੋਂ ਆਪਾਂ ਭੱਜ ਭੱਜ ਜਾਂਦੇ ਹਾਂ ਪਰ ਇੱਥੋਂ ਬਚਾ ਨਹੀਂ ਹੋਣਾ ਇੱਥੇ ਤਾਂ ਕੋਸ਼ ਕਰਿਆ ਕਰੋ ਟਾਈਮ ਵੱਧ ਤੋਂ ਵੱਧ ਜਿੰਨਾ ਲੱਗੇ ਮੰਨੋ ਕਿ ਜਿੰਨਾ ਟਾਈਮ ਲਾਵਾਂਗੇ ਓਨਾ ਆਪਾਂ ਨੂੰ ਇਹਦੇ ਵਿੱਚ ਲਾਭ ਹੀ ਲਾਭ ਹੈ ਲੇਖੇ ਵਿੱਚ ਹੈ ਆਪਣੇ ਪਲ ਪਲ ਆਪਣੇ ਜੋ ਮਿੰਟ ਨੇ ਇਹ ਸਾਰੀ ਲੇਖੇ ਵਿੱਚ ਨੇ ਬਾਕੀ ਜਿਹੜਾ ਆਪਣਾ ਸਮਾਂ ਹੈ ਨਾ ਉਹ ਲੇਖੇ ਵਿੱਚ ਨਹੀਂ ਹੈ ਉਹ ਲੇਖੇ ਵਿੱਚ ਨਹੀਂ ਆਹ ਜਿਹੜਾ ਸਮਾਂ ਨਾ ਗੁਰੂ ਚਰਨਾਂ ਦੇ ਨਾਲ ਜੁੜੇ ਆ ਭਗਤੀ ਕਰਦੇ ਆ ਗੁਣ ਗਾਉਂਦੇ ਆ ਭਲੇ ਕੰਮ ਕਰਦਿਆਂ ਹੀ ਆਪਣਾ ਭਲਾ ਹੋਣਾ ਇਸ ਕਰਕੇ ਸੰਗਤ ਨੂੰ ਬੇਨਤੀ ਹੈ ਭਾਈ ਜਿਤਨਾ ਵੀ ਸਮਾਂ ਕਿਤੇ ਵੀ ਸੰਗਤ ਹੁੰਦੀ ਹੋਵੇ ਕਿਤੇ ਰੱਬ ਦੇ ਗੁਣ ਗਾਏ ਜਾਂਦੇ ਹੋਣ ਉੱਥੇ ਜੀਵ ਨੂੰ ਭੱਜ ਭੱਜ ਕੇ ਜਾਣਾ ਚਾਹੀਦਾ ਕਿਤੇ ਵੀ ਗਾਏ ਜਾਣ ਜਿੱਥੇ ਸਮਾਂ ਮਿਲੇ ਉੱਥੇ ਸੰਗਤ ਕਰੋ ਉੱਥੇ ਗੁਰੂ ਭਾਵ ਕੇ ਗੁਰੂ ਨਾਨਕ ਦੇ ਗੁਣ ਗਾਓ ਤਾਂ ਆਪਣਾ ਲੋਕ ਤੇ ਪਰਲੋਕ ਸਹੇਲਾ ਹੋਣਾ ਦੇਖੋ ਜੇ ਰੱਬ ਦੇ ਪਿਆਰਿਆਂ ਨੂੰ ਜੀ ਕਹਿ ਕੇ ਬੁਲਾਇਆ ਤਾਂ ਰਾਮ ਜੀ ਨੇ ਕਿਹਾ ਸੀ ਜਾ ਕੇ ਕਹਿੰਦੇ ਭਗਤ ਜੀ ਦਾ ਆ ਸੁਨੇਹ ਹੈ ਉਸ ਵੇਲੇ ਕਹਿੰਦੇ ਉਹਨੂੰ ਸੱਚਖੰਡ ਭੇਜ ਦਿੱਤਾ ਸੀਗਾ ਕਿੱਡੀ ਵੱਡੀ ਪਾਵਰ ਰੱਬ ਦੇ ਪਿਆਰਿਆਂ ਦੀ ਇਸ ਕਰਕੇ ਆਪਾਂ ਨੂੰ ਵੀ ਸੰਗਤ ਵਿੱਚ ਮਿਲ ਕੇ ਰਹਿਣਾ ਚਾਹੀਦਾ ਇਹਦੇ ਨਾਲ ਆਪਣਾ ਭਲਾ ਹੋਣਾ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜਿੰਨੀਆਂ ਸੰਗਤਾਂ ਗੁਰੂ ਚਰਨਾਂ ਵਿੱਚ ਪਹੁੰਚੀਆਂ ਸਭ ਦਾ ਧੰਨਵਾਦ ਗੁਰੂ ਪਾਤਸ਼ਾਹ ਕਿਰਪਾ ਕਰੇ ਸਭ ਦੀ ਦਰ ਹਾਜ਼ਰੀ ਪ੍ਰਵਾਨ ਕਰੇ ਆਪਣੇ ਦਰੋਂ ਘਰੋਂ ਨਾਮ ਦਾਨ ਸਿੱਖੀ ਭਰੋਸਾ ਦਾਨ ਬਖਸ਼ਿਸ਼ ਕਰੇ ਸਵੇਰੇ ਆਪਣੇ ਤਕਰੀਬਨ 10 ਵਜੇ ਅਖੰਡ ਪਾਠਾਂ ਦੀ ਸਮਾਪਤੀ ਹੋ ਜਾਣੀ ਹੈ ਉਪਰੰਤ ਦੀਵਾਨ ਸਜਣਗੇ ਤੇ ਨਾਲੇ ਮਹਿਲ ਭਾਵ ਕੇ ਮੈਡੀਕਲ ਜੋ ਕੈਂਪ ਅੱਖਾਂ ਦਾ ਚਮੜੀ ਆਦਿਕ ਰੋਗਾਂ ਦੇ ਡਾਕਟਰ ਟੀਮਾਂ ਆਉਣਗੀਆਂ ਜਿਨ੍ਹਾਂ ਵਿੱਚ ਸਾਰਾ ਹੀ ਇਲਾਜ ਫ੍ਰੀ ਹੈ ਗੁਰੂ ਨਾਨਕ ਦੇ ਖਾਤੇ ਵਿੱਚੋਂ ਇਸ ਕਰਕੇ ਸਭ ਨੂੰ ਬੇਨਤੀ ਹੈ ਵੀ ਸਮੇਂ ਸਿਰ ਪਹੁੰਚ ਕੇ ਨਾਲ ਤਾਂ ਗੁਰੂ ਦੇ ਨਾਨਕ ਦੇ ਗੁਣ ਗਾਉਣੇ ਨਾਲੇ ਆਪਣੇ ਭਾਵ ਜੋ ਵੀ ਤਕਲੀਫ ਹੈ ਉਹ ਇੱਥੇ ਦਿਖਾ ਕੇ ਉਹਦਾ ਟ੍ਰੀਟਮੈਂਟ ਜੋ ਵੀ ਹੈ ਡਾਕਟਰਾਂ ਤੋਂ ਸਾਰਾ ਫ੍ਰੀ ਗੁਰੂ ਨਾਨਕ ਦੇ ਨਾਮ ਤੇ ਇਸ ਕਰਕੇ ਸਭ ਨੂੰ ਬੇਨਤੀ ਹੈ ਵੀ ਸਮੇਂ ਸਿਰ ਪਹੁੰਚ ਕੇ ਭਾਵ ਕੇ ਸੰਗਤ ਦੇ ਬਾਣੀ ਦੇ ਸੇਵਾ ਦੇ ਲਾਹ ਲੈਣੇ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਹੁਣ ਭੋਗ ਦਾ ਸਲੋਕ ਫਿਰ ਗੁਰੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਾਂਗੇ ਜੀ ਵਾਹਿਗੁਰੂ ਧੰਨ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਨਾਮ ਜਹਾਜੇ ਚੜੇ ਸੋ ਕਰੇ ਪਾਰ ਜੋ ਸ਼ਰਧਾ ਕਰ ਸੇਮ ਦੇ ਗੁਰ ਪਾਰ ਉਤਾਰਨ ਹਾਰ ਸਲੋਕ ਪਾਵਣ ਗੁਰੂ ਪਾਣੀ ਪਿਤਾ ਮਾਤਾ ਧਰ ਤੁਮ ਹੱਥ ਚੰਗ ਆਈਆ ਬੁਰਿਆ ਵਚ ਧਰਮ ਦੂਰ ਆਪੋ ਆਪਣੀ ਤੇ ਨੇੜੇ ਕੇ ਦੂਰ ਜਿੰਨੇ ਨਾਮ ਆਇਆ ਗਏ ਸਤਕਾਰ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਜਿੰਨੇ ਨਾਮ ਆਇਆ ਗਏ ਸਤਕਾਰ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।